हाँ जी नमस्कार जी, स्वागत है जी ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਵੀ ਟਾਈਪਿੰਗ ਟੈਸਟ ਹੋਣ ਵਾਲਾ ਤੁਹਾਡਾ 22 ਤਰੀਕ ਨੂੰ PTPLSB ਕਲਰਕ ਦਾ, ਉਹਦੀਆਂ ਕੁਝ ਇਨਸਟਰਕਸ਼ਨਸ ਨੇ ਉਹ ਆਊਟ ਹੋਈਆਂ ਨੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤੇ ਤੁਹਾਨੂੰ ਜਿਹੜੇ ਐਡਮਿਟ ਕਾਰਡ ਨੇ ਉਹ PPLSB.punjab.government.in ਦੀ ਸਾਈਟ ਦੇ ਉੱਤੇ ਜਾ ਕੇ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਡਾਊਨਲੋਡ ਜਿਹੜੇ ਹੈਗੇ ਨੇ 22/7/2022 ਤੋਂ ਬਾਅਦ ਇਹਨੂੰ ਕਰ ਸਕਦੇ ਹੋ। ਤੇ ਜਿਹੜਾ ਤੁਹਾਡਾ ਟਾਈਪਿੰਗ ਟੈਸਟ ਹੈ ਦੋ ਲੈਂਗੁਏਜ ਵਿੱਚ ਹੋਊਗਾ, ਤੁਹਾਨੂੰ ਪਤਾ ਹੈ ਪੰਜਾਬੀ ਤੇ ਇੰਗਲਿਸ਼ ਦੇ ਵਿੱਚ। ਪੰਜਾਬੀ ਦੇ ਵਿੱਚ ਜਿਹੜਾ ਹੈਗਾ ਰਾਵੀ ਫੌਂਟ ਦੇ ਵਿੱਚ ਜਿਹੜਾ ਟਾਈਪਿੰਗ ਟੈਸਟ ਹੈ ਹੋਣ ਵਾਲਾ ਹੈ। 10 ਮਿੰਟ ਦਾ ਤੁਹਾਨੂੰ ਟਾਈਮ ਦਿੱਤਾ ਜਾਵੇਗਾ, ਵਿੱਚ ਜਿਹੜਾ ਹੈਗਾ 5 ਮਿੰਟ ਦਾ ਇੰਟਰਵਲ ਹੋਵੇਗਾ। ਤੁਹਾਡਾ ਪਹਿਲਾਂ ਪੰਜਾਬੀ ਦਾ ਟੈਸਟ ਹੋ ਗਿਆ, 5 ਮਿੰਟ ਦਾ ਇੰਟਰਵਲ ਹੋਊਗਾ, ਫਿਰ ਤੁਹਾਡਾ ਅੱਗੇ ਇੰਗਲਿਸ਼ ਦਾ ਟੈਸਟ ਲਿਆ ਜਾਊਗਾ। ਤੁਹਾਡੀ ਜਿਹੜੀ ਹੈਗੀ ਹੈ ਗਰੋਥ ਸਪੀਡ ਆਉਣੀ ਚਾਹੀਦੀ ਹੈ ਦੋਨੋਂ ਲੈਂਗੁਏਜ ਦੇ ਵਿੱਚ, ਭਾਵੇਂ ਉਹ ਪੰਜਾਬੀ ਹੈ ਜਾਂ ਫਿਰ ਇੰਗਲਿਸ਼ ਹੈ। ਮਿਸਟੇਕ ਦੀ ਗੱਲ ਕਰੀਏ ਤਾਂ 8% ਜਿਹੜੀਆਂ ਮਿਸਟੇਕਸ ਨੇ ਉਹ ਤੁਹਾਡੀਆਂ ਮੰਨੀ ਜਾਣਗੀਆਂ। ਉਸ ਤੋਂ ਬਾਅਦ ਤੇ 92% ਐਕੂਰੇਸੀ ਤੁਹਾਡੀ ਜਿਹੜੀ ਹੈਗੀ ਆ ਉਹ ਮੇਨ ਹੋਣੀ ਚਾਹੀਦੀ ਹੈ। ਜੇ ਇਸ ਤੋਂ ਘੱਟ ਹੋਊਗੀ ਤਾਂ ਤੁਸੀਂ ਜਿਹੜੇ ਹੈਗੇ ਟੈਸਟ ਦੇ ਵਿੱਚੋਂ ਆਊਟ ਹੋ ਜਾਓਗੇ। ਅਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਲੌਗਇਨ ਡਿਟੇਲ ਨੇ ਇਹ ਤਾਂ ਤੁਹਾਨੂੰ ਉੱਥੇ ਹੀ ਦੱਸ ਦਿੱਤਾ ਜਾਊਗਾ। ਉਸ ਤੋਂ ਬਾਅਦ ਦੇਖੋ ਮੇਨ ਗੱਲ ਇੱਥੇ ਕੀ ਹੈ ਕਿ ਕੈਂਡੀਡੇਟ ਆਪਣਾ ਜਿਹੜਾ ਕੀਬੋਰਡ ਹੈ ਖੁਦ ਦਾ ਉਹ ਲੈ ਕੇ ਜਾ ਸਕਦੇ ਨੇ। ਦੇਖੋ ਇੱਥੇ ਕੀ ਲਿਖਿਆ ਹੈ, ਥਰੂ ਦਾ ਕੈਂਡੀਡੇਟ ਵਿਲ ਬੀ ਪ੍ਰੋਵਾਈਡਡ ਵਿਦ ਗੁੱਡ ਕੁਆਲਿਟੀ ਕੀਬੋਰਡ, ਕਿ ਅਸੀਂ ਉਹਨਾਂ ਨੂੰ ਅੱਛੀ ਕੁਆਲਿਟੀ ਦਾ ਕੀਬੋਰਡ ਪ੍ਰੋਵਾਈਡ ਕਰਾਂਗੇ ਔਰ ਟਾਈਪਿੰਗ ਐਗਜ਼ਾਮ ਦੇ ਹੈਵ ਦੀ ਫਲੈਕਸੀਬਿਲਿਟੀ ਆਫ ਟਾਈਪਿੰਗ ਔਨ ਦੇਅਰ ਓਨ ਕੀਬੋਰਡ ਇਨ ਦਾ ਟੈਸਟ। ਜਾਂ ਤਾਂ ਫਿਰ ਉਹ ਆਪਣੇ ਜਿਹੜੇ ਹੈਗੇ ਨੇ ਉਹ ਜਿਹੜਾ ਖੁਦ ਦਾ ਕੀਬੋਰਡ ਲੈ ਕੇ ਆਉਣਗੇ ਉਸ 'ਤੇ ਵੀ ਟਾਈਪ ਕਰ ਸਕਦੇ ਨੇ। ਆਲ ਕੈਂਡੀਡੇਟ ਆਰ ਅਲਾਊਡ ਟੂ ਬ੍ਰਿੰਗ ਦੇਅਰ ਓਨ ਵਾਇਰਡ USB ਟਾਈਪ ਕੀਬੋਰਡ, ਤੁਸੀਂ ਆਪਣਾ ਖੁਦ ਦਾ ਕੀਬੋਰਡ ਵੀ ਲੈ ਕੇ ਜਾ ਸਕਦੇ ਹੋ। ਫॉर ਦੀ ਟਾਈਪਿੰਗ ਟੈਸਟ ਆਲ ਅਦਰ ਕੀਬੋਰਡ ਆਫ ਟਾਈਪ PS2 ਵਾਇਰਲੈਸ ਬਲੂਟੂਥ ਵਿਲ ਔਰ ਵਾਇਰਡ USB ਕੀਬੋਰਡ ਸ਼ੋਇੰਗ ਐਨੀ ਸਾਈਨ ਆਫ ਟੈਂਪਰਿੰਗ ਲੇਬਲਿੰਗ ਸੈਕਟਰ ਵਿਲ ਨੋਟ ਅਲਾਊਡ। ਠੀਕ ਹੈ ਜੀ, ਬਲੂਟੂਥ ਵਾਲਾ ਨਹੀਂ ਚੱਲੂਗਾ। ਜਿਹੜਾ ਸਿੰਪਲ ਹੁੰਦਾ ਵਾਇਰਲੈਸ ਕੀਬੋਰਡ ਯਾਨੀ ਕਿ ਨਹੀਂ ਚੱਲਣਗੇ। ਜਿਹੜਾ ਸਿੰਪਲ USB ਟਾਈਪ ਕੀਬੋਰਡ ਹੁੰਦਾ ਉਹ ਤੁਸੀਂ ਉੱਥੇ ਜਾ ਕੇ ਜਿਹੜਾ ਹੈਗਾ ਉਹ ਲੈ ਜਾ ਸਕਦੇ ਹੋ, ਉਹਦੇ ਨਾਲ ਤੁਸੀਂ ਟਾਈਪਿੰਗ ਕਰ ਸਕਦੇ ਹੋ। ਯਾਨੀ ਕਿ ਇੱਕ ਇਹ ਜਿਹੜਾ ਹੈਗਾ ਸਾਰੇ ਕੈਂਡੀਡੇਟ ਵਾਸਤੇ ਗੁੱਡ ਨਿਊਜ਼ ਹੈ, ਕਿਉਂਕਿ ਉਹਨਾਂ ਨੂੰ ਕੀਬੋਰਡ ਦੇ ਵਿੱਚ ਪ੍ਰੋਬਲਮ ਹੁੰਦੀ ਹੈ। ਪਹਿਲਾਂ ਕੁਝ ਹੋਰ ਕੀਬੋਰਡ ਹੁੰਦਾ, ਬਾਅਦ ਦੇ ਵਿੱਚ ਜਿਹੜਾ ਹੈਗਾ ਕੀਬੋਰਡ ਜਦੋਂ ਚੇਂਜ ਕਰਦੇ ਨੇ ਤਾਂ ਟਾਈਪਿੰਗ ਸਪੀਡ ਦੇ ਵਿੱਚ ਫਰਕ ਪੈ ਜਾਂਦਾ। ਠੀਕ ਹੈ ਜੀ, ਉਸ ਤੋਂ ਬਾਅਦ ਟਾਈਪਿੰਗ ਸਪੀਡ ਦੇ ਰਿਲੇਟਡ ਆਹ ਕੁਛ ਇੰਸਟਰਕਸ਼ਨਸ ਨੇ ਕਿ ਕਿੰਨੇ ਜਿਹੜੇ ਹੈਗੇ ਨੇ ਕਿੰਨੇ ਲਾਈਨਾਂ ਦੇ ਵਿੱਚ ਕਿਹੜਾ ਵਰਡ ਹੁੰਦਾ। 10 ਚੰਕ ਆਉਣਗੇ ਤੁਹਾਡੇ ਕੋਲ, ਹਰ ਇੱਕ ਚੰਕ ਦੇ ਵਿੱਚ 32 ਤੋਂ 34 ਜਿਹੜੇ ਹੈਗੇ ਨੇ ਵਰਡ ਉਹ ਲਿਖੇ ਹੋਣਗੇ, ਅਤੇ ਉਹਦੇ ਹਿਸਾਬ ਨਾਲ ਤੁਸੀਂ ਜਿਹੜੇ ਹੈਗੇ ਨੇ ਆਪਣਾ ਲਿਖਣਾ ਹੋਊਗਾ। ਇਹ ਕੁਛ ਟਾਈਪਿੰਗ ਟੈਸਟ ਰਿਲੇਟਡ ਇੰਸਟਰਕਸ਼ਨ ਨੇ ਕਿ ਕਿਵੇਂ ਕਿਹਨੂੰ ਕਿੰਨਾ ਮੰਨਿਆ ਜਾਊਗਾ। ਇਹਦਾ ਤੁਸੀਂ ਜਦੋਂ ਟੈਸਟ ਲਾਉਂਦੇ ਹੋ ਉਦੋਂ ਪਤਾ ਹੀ ਹੋਊਗਾ ਕਿ ਜਿਵੇਂ ਊੜਾ ਹੈ ਤਾਂ Shift+G ਨਾਲ ਪੂਰਾ ਮੰਨਿਆ ਜਾਊਗਾ, ਐਵੇਂ ਨਹੀਂ ਊੜੇ ਤੋਂ ਬਾਅਦ ਨੀਚੇ ਔਂਕੜ ਤੋਂ ਲੈਂਕੜ ਲਾਤਾ। ਠੀਕ ਹੈ ਜੀ, ਉਸ ਤੋਂ ਬਾਅਦ ਫੁੱਲ ਮਿਸਟੇਕ ਜੇਕਰ ਤੁਸੀਂ ਗਲਤੀ ਕਰਦੇ ਹੋ ਫੁੱਲ ਮਿਸਟੇਕ ਮੰਨੀ ਜਾਊਗੀ, ਜੇਕਰ ਸਪੇਸ ਦੇ ਵਿੱਚ ਐਰਰ ਕਰਦੇ ਹੋ ਤਾਂ ਹਾਫ ਮਿਸਟੇਕ ਉਹ ਮੰਨੀ ਜਾਊਗੀ। ਇਹ ਪੂਰਾ ਇੱਥੇ ਦੇ ਰੱਖਿਆ ਕਿ ਕਿਵੇਂ ਆਪਾਂ ਜਿਹੜੀ ਹੈਗੀ ਇਹਦੀ ਗਰੋਥ ਸਪੀਡ ਜਿਹੜਾ ਹੈਗਾ ਕੈਲਕੂਲੇਟ ਕਰ ਸਕਦੇ ਹਾਂ। ਆਪਣੇ ਕੰਮ ਦੀ ਗੱਲ ਨਹੀਂ ਹੈਗੀ। ਠੀਕ ਹੈ ਜੀ, ਇਹ ਐਗਜ਼ਾਮਪਲ ਦੇ ਰੱਖਿਆ ਨੇ ਕਿ ਕਿਵੇਂ ਤੁਹਾਡੇ ਵਰਡ ਨੇ ਉਹ ਸਹੀ ਹੋਣਗੇ ਜਾਂ ਗਲਤ ਹੋਣਗੇ। ਮੇਨ ਤਾਂ ਇਹੀ ਦੱਸਣਾ ਚਾਹੁੰਦਾ ਸੀਗਾ ਮੈਂ ਕਿ ਤੁਸੀਂ ਆਪਣਾ ਕੀਬੋਰਡ ਨਾਲ ਲੈ ਕੇ ਜਾ ਸਕਦੇ ਹੋ। 5 ਮਿੰਟ ਦਾ ਰੈਸਟ ਮਿਲੂਗਾ, 10 ਮਿੰਟ ਦਾ ਟਾਈਪਿੰਗ ਟੈਸਟ ਹੋਊਗਾ ਪੰਜਾਬੀ ਦਾ, 10 ਮਿੰਟ ਦਾ ਹੋਊਗਾ ਇੰਗਲਿਸ਼ ਦਾ। 8% ਐਰਰ ਨੇ, 92% ਐਕੂਰੇਸੀ ਤੁਹਾਡੀ 92 ਤੋਂ ਉੱਪਰ ਆਉਣੀ ਚਾਹੀਦੀ ਹੈ। ਠੀਕ ਹੈ ਜੀ, ਇਹ ਜੀ ਇੰਸਟਰਕਸ਼ਨ। ਜੇਕਰ ਇਸ ਤੋਂ ਬਾਅਦ ਕਿਸੇ ਨੇ ਕੁਝ ਪੁੱਛਣਾ ਹੋਵੇ ਤਾਂ ਨੀਚੇ ਕਮੈਂਟ ਕਰਕੇ ਉਹ ਪੁੱਛ ਸਕਦਾ ਹੈ। ਧੰਨਵਾਦ ਜੀ ਤੁਹਾਡਾ ਸਾਰਾ ਦਾ ਵੀਡੀਓ ਦੇਖਣ ਲਈ। ਥੈਂਕ ਯੂ।